ਜਿਹਦੇ ਕਿਸੇ ਇਲਾਕੇ ਦੇ ਕਬੂਤਰ ਨੀ ਨਾ ਬੈਠਾ ਕਬੂਤਰ ਬਹਿੰਦਾ ਰਿਹਾ ਸਾਡੀ ਬਾਜ਼ੀ ਕੀ ਬਾਤ ਫੁੱਲ ਗਰਮੀ ਦੇ ਵਿੱਚ ਦਿਖਾਓ ਜੀ ਅਰੇ ਚਬਾਓ ਜੀ ਕਾਛੇ ਦੀ ਉਹ ਟਾਈਮ ਮਾਰੀ ਵਰਗੀ चैंपियन फैसलाबाद वाले भी शौक कर रहे हैं जी कबूतरों का खुद कलास लैने कलास देने मेरी क्लास से मुर्शद ला सकते ने ये सारे नु पता है साके बाबा साहब की चाल है ठीक कबूतर किथे वे दूसरा तबीयत है ओ कबूतर मुबशर ओ कबूतर ले ओ भी देख ले उदा शौक करवा यार देख छोड़ने आवा कबूतर पर ਆ ਸਾਰੇ ਕੱਪਾਂ ਦੇ ਅੰਦਰ ਸਾਜਾ ਚੈਂਪੀਅਨ ਹੋਇਆ ਕਬੂਤਰ ਸਾਡੇ ਛੇ ਇਹ ਜਿਹੜਾ ਮੇਰੇ ਹੱਥ ਚ ਸ਼ੌਕ ਕਰਵਾਓ ਇਹਦਾ ਉਸਤਾਦ ਆਪ ਵੀ ਕਰਾਏਗਾ ਜੀ ਭਾਈ ਅਭੀ ਆਪਕੋ ਸ਼ੌਕ ਕਰਵਾਤੇ ਹੈ ਜ਼ਰਾ ਥੋੜਾ ਸਾ ਸਬਰ ਰੱਖੇ ਉਸਤਾਦ ਜੀ ਡੈਡੀ ਡੱਬ ਵਾਲਾ ਕਬੂਤਰ ਲੈ ਕੇ ਆ ਉੱਪਰ ਯਾਰ ਲੱਡੂ ਉਸਤਾਦ ਅਲੀ ਡੱਬ ਵਾਲਾ ਕਬੂਤਰ ਉੱਪਰ ਦੇ ਗਤੀ ਆ ਟਰੈਵਲ ਏਜੰਸੀ ਵਾਲੇ ਵੀ ਸਵਾਗਤ ਕਬੂਤਰਾਂ ਦਾ ਸ਼ੌਕ ਕਰ ਰਹੇ ਜੀ ਇਹ ਓਵਰ ਟਾਈਮ ਹੈਗੀ ਹੈ ਉਸਤਾਦ ਜੀ ਕੌਣ ਸੀ ਮਾਦੀ ਹੈ ਟੈਡੀ ਮਾਦੀ ਹੈ ਆ ਵਾਹ ਬਾਦਰ ਸਪੈਸ਼ਲ ਇਹਨਾਂ ਨਾਲ ਬਾਦਰ ਸ਼ੌਕ ਕਰਾਉਂਦਾ ਹੈ ਮੇਰੇ ਗਾਂਢੀ ਨੇ ਮਜ਼ਾ ਵੀ ਬੜਾ ਆਇਆ सारी चेक कर पंजे भी चेक ठीक हो कबूतर फड़ के शौक कमरे जाटे जा रहे हेलो कोई गल नहीं अपने कसम में बैठे सी कि डाड़ा हो गई कोई गल नहीं बस पर एक निकलो अगर मैं तुम काटना हूं कोने ने ये बाल्टन है थोड़ी दूर है मतलब आधे रास्ते आगे तुम करांगा छोटी वाली नहीं आ रहा ए साडा कबूतर बहुत पता है उत्ते छड़ा तुमने ये तहाशा तू दे रहे हो घंटे की कराई 10 नंबर पट्टी ले जा रिक्शा की पट्टी ले जा इस नाल खड़ा बहुत सामने बच्चे पर बैठ चलो जी चुके क्लिक करना जूम आउट दे एक मिनट सिर्फ एक मिनट
एक मिनट देना मेनू। ओहो मैं तेन दसा तो सही लग गया पता तेन मान नहीं देंदा प्याज एक मिनट मैं इधर भी खा लू वीडियो ज़नफ़र मेहर साहब राजा जानदेव साहब राजा जानदेव साहब की हाल चाल है ठीक ठाक हो वालेकुम सलाम भाई जान कैसे तक ये जी हमारे भाई आजकल फेसबुक पे बहुत फेमस हुए हुए हैं थोड़ा अगा कर ले आगे पीछे कबूतर बच्चे अच्छे उड़ा पूरी मादी चेक करवा पूरे सलाम दे रही सरदार हेलो सरदार ऑफ कोट राधा कृष्ण सरदार साहब वालेकुम और जानदेव भी सलाम दे रहे हैं भाई वॉइस कर दे उसे जिसे मैं बैठा सिग्नल प्रॉब्लम है भाई जहांजेब को मेरा सलाम दे जहांजेब साहब गायब है पूरा कबूतर दिखा हेलो वालकम राजीव सिंह भाई उस्ताद जी कैसे ने परिंदे जी माशाल्लाह बहुत अच्छे ने इनको शाम तक उड़ रहे ने असल मकसद तो उड़ना ही ना इन्होंने बाद ही उड़नी अच्छे उड़ते ने कप जीतते ने देखो कुछ ही होता सारे मुर्शद नहीं जी मजा मेहनत करता है ना और जुनून रखता है बादशाह होता है लेकिन गुर भी अपने शागिर्दों को जो बादशाह के सिखाता है ना वो उस्ताद मुबशर के जहाँ जहाँ शागिर्द है वो अच्छी कुछ चंद अल्फाज मुबशर साहब खड़े होके जरा वीडियो बनवा पता लगे कि बंदा आया हुआ फंक्शन थे यार ये अपने शानी भाई ने जी शानी भाई जो वहन भर के आए थे बहुत प्यारे भाई थे हमारे आज हमारे पास आए हैं अल्लाह पाक इनकी सेहत करे और मजीद शेयर करे खाने पीने घर दे अल्लाह पाक सलामत रखे लेके आए आप हाँ जी हाँ जी उनके चर्चे हैं आपको माशाल्लाह बहुत अच्छा पंजाब में इस वक्त जो टॉप खिलाड़ी हैं आप लाहौर भी उड़ा रहे हैं पंजाब भी उड़ा रहे हम भी आप लोगों के पीछे चल रहे हैं जो ना कदम ब कदम कोशिश कर रहे हैं कि आपके पीछे पीछे चलते रहे तो ये डेटों का इशू खत्म क्यों नहीं करते नहीं लाहौर की ट्रेडिशन 28 है अब वो नहीं इससे तो पंजाब की ट्रेडिशन 28 करवा देते सर वो 11 बाजियां है फिर बहुत ज्यादा काम आगे चला जाता है भाई तुसी लाहौर वाले ने 24 तो क्यों नहीं ले जाते तुसी लोरिए और बिस्मिल्लाह करो मैं तो लोरिए मैं देखो कल्ले बंदे दे दाल नहीं ना गल दी
ਲਾਹੌਰੀ ਚ ਵੀ ਤੇ ਡਾਲਣ ਬਾਕੀਆਂ ਦਾ ਵੀ ਸ਼ੌਕ ਹੋ ਜਾਵੇ ਆ ਵੀ ਗਲਤੀ ਤੇ ਡੇਟਾ ਮੈਚ ਕਰ ਮੈਚ ਕਰਨ ਤੇ ਲੋਕਾਂ ਨੇ ਇੱਕ ਦੂਸਰੇ ਨਾਲ ਬਾਜ਼ੀਆਂ ਡਾਣੀਆਂ ਪੈ ਜਾਂਦੇ ਨੇ ਉਹ ਕਿਉਂ ਕੌਣ ਡਾਏਗਾ ਹੈ ਕਿਉਂਕਿ ਲਾਹੌਰ ਪੰਜਾਬ ਦਾ ਸ਼ਹਿਰ ਨਹੀਂ ਹੈਗਾ ਮੈਂ ਤੁਹਾਨੂੰ ਜੈਨੂਇਨ ਗੱਲ ਕਰਨ ਦਿਆਂ ਪੰਜਾਬ ਦੇ ਕਾਨੂੰਨ ਸਾਰੇ ਸ਼ਹਿਰਾਂ ਦੇ ਪੰਜਾਬ ਦੇ ਡੇਟਾ ਪੰਜਾਬ ਦੇ ਟਾਈਮਿੰਗ ਠੀਕ ਅਲੱਗ ਹੈ ਅਗਰ ਲਾਹੌਰ ਪੰਜਾਬ ਦਾ ਸ਼ਹਿਰ ਹੋਵੇ ਤੇ ਕਿਆ ਪੰਜਾਬ ਦੇ ਕਾਨੂੰਨ ਲਾਹੌਰ 'ਚ ਮੈਚ ਨਹੀਂ ਹੁੰਦੇ ਹੁੰਦੇ ਨੇ ਲਾਗੂ ਹੁੰਦੇ ਨੇ ਤੇ ਯਾਨੀ ਕਿ ਫਿਰ ਲਾਹੌਰ ਪੰਜਾਬ ਦਾ ਸ਼ਹਿਰ ਨਹੀਂ ਹੈ ਵੇਖੋ ਜੀ ਗੱਲ ਇਹ ਨਹੀਂ ਹੈ ਇਹ ਗੱਲ ਇਹ ਨਹੀਂ ਹੈ ਇਹ ਮੇਰੇ ਸ਼ਾਮਾਂ ਵਾਲੇ ਕਬੂਤਰ ਮੇਰੇ ਚੈਂਪੀਅਨ ਕਬੂਤਰ ਮੇਰੇ ਫਲਾਂ ਕਬੂਤਰ ਠੀਕ ਹੈ ਬਾਜ਼ੀ ਲਾਉਣ ਲੱਗਿਆ ਸਾਡੇ ਲੱਤਾਂ ਕੰਬਣ ਲੱਗ ਜਾਂਦੀਆਂ ਯਾਰ ਹੋਰ ਕਿਹੜੀ ਗੱਲ ਏ ਯਾਰ ਲਾਹੌਰੋਂ ਬਾਹਰ ਦੇ ਨਿਕਲੋ ਤੁਹਾਨੂੰ ਪਤਾ ਲੱਗੇ ਕਬੂਤਰਬਾਜ਼ੀ ਕੀ ਇੱਥੇ ਭੈਣ ਚ ਲਾਹੌਰ ਚ 90 ਪੰਜਾਬ ਚ 90-90 ਘੰਟੇ ਨੀ 75-70 ਘੰਟੇ ਵਾਲਾ 15-16 ਨੰਬਰ ਤੇ ਨੇ ਇੱਥੇ 65 ਘੰਟੇ ਲਾਹੌਰ ਚ ਬਣਾ ਲੈਂਦੇ ਨੇ ਤੁਸੀਂ ਚੈਂਪੀਅਨ 15-15 ਤੁਸੀਂ ਲਾਹੌਰ ਚ ਚੈਂਪੀਅਨ ਬਣਾਉਣ ਡਿਆ ਹੋ ਯਾਰ ਮੈਨੂੰ ਮੌਕਾ ਦਿਓ ਗੱਲ ਠੀਕ ਕਰਨੀ ਮਤਲਬ ਦੇਖੋ ਇਖਤਲਾਫੇ ਰਾਏ ਹੁੰਦੇ ਨੇ ਨਹੀਂ ਇਹ ਕਾਹਦਾ ਇਖਤਲਾਫੇ ਰਾਏ ਨਹੀਂ ਨਹੀਂ ਜਿਹੜਾ ਸਦੀਆਂ ਦਾ ਖਤਮ ਹੀ ਨਹੀਂ ਹੋ ਰਿਹਾ ਨਹੀਂ ਨਹੀਂ ਇਹ ਨਹੀਂ ਲਾਹੌਰ ਵਾਲੇ ਦੀ ਕਪੜੀ ਟ੍ਰੈਡੀਸ਼ਨ ਹੈ ਕਿਉਂ ਯਾਰ ਮੇਰੀ ਗੱਲ ਤੇ ਸੁਣ ਲਓ ਦੇਖੋ ਅਸੀਂ ਸਾਡਾ ਕੰਮ ਹੈ ਉਹਨਾਂ ਨੂੰ ਦਾਵਤ ਦੇਣਾ ਕਿ ਜੀ ਉਹ ਵੀ 24 ਤੁਸੀਂ ਦਾਵਤ ਦਿਓ ਦਿਓ ਲਾਈਵ ਵਿੱਚ ਹੁਣ ਦਿਓ ਲਾਈਵ ਵਿੱਚ ਦਾਵਤ ਦੇ ਰਹੇ ਲਾਈਵ ਤੁਸੀਂ ਕਿ 24 ਵਾਲਾ ਅਗਰ ਸਸਤਾ ਬਣ ਜਾਏ ਤੇ ਅੱਛੀ ਚੀਜ਼ ਹੈ ਯਾਨੀ ਪੰਜਾਬ ਦਾ ਜੇਠ ਦਾ ਚੌਕ ਵੀਕ ਹੋ ਜਾਏ ਠੀਕ ਹੈ ਦੂਸਰਾ ਲਾਹੌਰ 'ਚ 7 ਉੱਠਦੇ ਨੇ ਪੰਜਾਬ 'ਚ 11 ਉੱਠਦੇ ਨੇ ਮੋਰਾ ਡਬਲ ਹੋ ਜਾਂਦੀਆਂ ਅੱਛਾ ਮੈਂ ਇੱਕ ਛੋਟਾ ਡਬਲ ਮੋਰਾ ਦੇ ਮੈਂ ਸਖਤ ਖਰਾਬ ਅੱਛਾ ਮੈਨੂੰ ਇਹ ਛੋਟੀ ਜਿਹੀ ਗੱਲ ਦੱਸੋ ਅੱਧੇ ਪੰਜਾਬ ਦੇ ਤੁਸੀਂ ਮਾਲਕ ਹੋ ਅੱਧੇ ਪੰਜਾਬ ਦੇ ਦੂਸਰੇ ਅੱਧੇ ਲਾਹੌਰ ਦੇ ਤੁਸੀਂ ਮਾਲਕ ਹੋ ਅੱਧੇ ਲਾਹੌਰ ਦੇ ਦੂਸਰੇ ਮਾਲਕ ਨੇ ਤੁਸੀਂ ਆਪਣੇ ਲਈ ਲਾਹੌਰ ਦੀ 24 ਤਰੀਕ ਕਰੋ ਦੂਸਰੇ ਵਾਲੇ ਆਪੀ ਮਜਬੂਰ ਹੋ ਜਾਂਦੇ ਨਹੀਂ ਨਹੀਂ ਫਿਰ ਸ਼ੌਕ ਖਰਾਬ ਹੋ ਦੇਖੋ ਜੀ ਲਾਹੌਰ ਦਾ ਵੀ ਟ੍ਰੈਡੀਸ਼ਨਲੀ ਸ਼ੌਕ ਹੈ ਸਾਰੇ ਦੇਖੇ ਗੱਲ ਤਾਂ ਕੀ ਹੈ ਦੇਖੋ ਨਾ ਪੰਜਾਬ ਉੱਡਿਆ ਨਾ ਪੰਜਾਬ 'ਚ ਇਸ ਵਕਤ ਬਦਾਈ ਇੱਕ ਡਿਵੀਜ਼ਨ ਨਜ਼ਰ ਆ ਰਹੀ ਹੈ ਡਿਵੀਜ਼ਨ ਨਜ਼ਰ ਆ ਰਹੀ ਹੈ ਪਰ ਡੇਟਸ ਕੀ ਨੇ ਇੱਕ ਸੇਮ ਡੇਟਸ ਤੇ ਨਹੀਂ ਡੇਟਸ ਤੇ ਕੁਝ ਥੋੜਾ ਜਿਹਾ ਕਨਫਿਊਜ਼ਨ ਕ੍ਰੀਏਟ ਹੋਈ ਪਰ ਟਿਲ ਐਂਡ ਕੀ ਹੋਇਆ ਇੱਕੋ ਹੀ ਡੇਟ ਹਾਂਜੀ ਡੇਟ ਇੱਕੋ ਹੀ ਕਾਨੂੰਨ ਕੀ ਨੇ ਇੱਕ ਨੇ ਅੱਛਾ ਮੈਨੂੰ ਹੁਣ ਛੋਟਾ ਜਿਹਾ ਇੱਕ ਸਵਾਲ ਦਿਓ ਮੈਂ ਪੰਜਾਬ ਕੱਪ ਉਡਾ ਕੇ 2 ਸੀਜ਼ਨ ਚਸਕਾ ਵਾਵਾ ਲਿਆ ਤੇ ਮੈਨੂੰ ਇਹ ਦੱਸੋ ਅਗਲੇ ਦਿਨ ਅਮੀਰ ਬਾਈ ਨੇ ਇੱਕ ਇੰਟਰਵਿਊ ਦਿੱਤਾ ਠੀਕ ਹੈ ਉਹਨਾਂ ਬੜੀਆਂ ਖੂਬਸੂਰਤ ਗੱਲਾਂ ਕੀਤੀਆਂ ਤੇ ਤੁਹਾਡਾ ਕੀ ਰਾਏ ਵੇ ਕਿਆ ਅਗੋ ਪੰਜਾਬ ਦਾ ਜਿਹੜਾ ਕੱਪ ਹੈ ਸਾਰੇ ਸਾਂਝੇ ਹੋਣੇ ਚਾਹੀਦੇ ਨੇ ਡਿਵੀਜ਼ਨ ਖਤਮ ਹੋਣੀ ਚਾਹੀਦੀ ਕਿਆ ਬਿਲਕੁਲ ਦੇਖੋ ਜੀ ਤੁਹਾਡੀਆਂ ਕੋਸ਼ਿਸ਼ਾਂ ਸਭ ਤੋਂ ਜ਼ਿਆਦਾ ਹੁੰਦੀਆਂ ਨੇ ਇਸ ਕੰਮ ਦੇ ਵਿੱਚ ਤੇ ਕਿਤੇ ਖਲੋਤੇ ਜ਼ਰਾ ਵੀ ਦੱਸੋ ਦੋਸਤਾਂ ਨੂੰ ਗੱਲ ਹੈ ਕਿ ਸਾਰੇ ਦੋਸਤ ਕਾਬਲੇ ਤਰ੍ਹਾਂ ਉਹ ਇਸ ਸਾਈਡ ਵਾਲੇ ਇਸ ਸਾਈਡ ਵਾਲੇ ਸਾਰੇ ਕਾਬਲੇ ਤਰ੍ਹਾਂ ਕੋਸ਼ਿਸ਼ਾਂ ਚੱਲ ਵੀ ਰਹੀਆਂ ਨੇ ਕੋਈ ਬਾਤ ਕੀਤਾ ਹੈ ਕਹਿ ਲਓ ਕਿ ਦਰਵਾਜ਼ਾ ਨਹੀਂ ਬੰਦ ਹੋਇਆ ਹੋਇਆ ਸਿਰਫ ਇਹ ਹੈ ਕਿ ਅਮੀਰ ਸਾਹਿਬ ਨੇ ਵੀ ਅੱਛੀ ਗੱਲ ਕੀਤੀ ਹੈ ਕਿ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ ਔਰ ਡੈਫੀਨੇਟਲੀ ਹੋਣਾ ਚਾਹੀਦਾ ਔਰ ਮੇਰੇ ਖਿਆਲ 'ਚ ਉਮੀਦ ਹੈ ਕਿ ਉਹ ਵੀ ਜਾਏਗਾ ਇਹ ਨਹੀਂ ਹੈ ਕਿ ਨਹੀਂ ਹੈ ਗੱਲ ਸਿਰਫ ਇੰਨੀ ਹੈ ਕਿ ਬਹੁਤ ਸਾਰੇ ਲੋਕ ਆਪਣੇ ਤੌਰ 'ਤੇ ਐਫਰਟਸ ਦਾ ਆਗਾਜ਼ ਕੀਤਾ ਹੋਇਆ ਅਤੇ ਬੈਕ ਚੈਨਲ 'ਤੇ ਕੋਈ ਨਾ ਕੋਈ ਰਵਾਬਤ ਵੀ ਚੱਲ ਰਹੇ ਹੁੰਦੇ ਗੱਲ ਹੈਗੀ ਕਿ ਤੁਹਾਨੂੰ ਇਹ ਦੱਸ ਰਹੇ ਤੁਸੀਂ ਜਿਹੜੀ ਮਲਿਕ ਸਾਹਿਬ ਪਹਿਲੇ ਸਿਆਸਤ ਸੀ ਖਾਲੀ ਲਾਹੌਰ ਦੇ ਵਿੱਚ ਅਤੇ ਲਾਹੌਰ ਦੀ ਕਬੂਤਰਬਾਜ਼ ਦੇ ਅਸੀਂ 4 ਕੈਂਪੀਅਨ ਨੇ ਇੱਕ ਛੋਟਾ ਜਿਹਾ ਲਾਹੌਰ ਸ਼ਹਿਰ ਹੈ ਉਹਦੇ 4 ਕੈਂਪੀਅਨ ਇਹ ਸਿਆਸਤ ਲਾਹੌਰ ਝੂਠੀ ਚਲੀ ਗਈ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਹੁਣ 3 ਚੈਂਪੀਅਨ ਬਣਨਗੇ 2 ਬਣਨਗੇ ਨਹੀਂ ਐਸਾ ਨਹੀਂ ਐਸਾ ਕਿਹਾ ਜਾਂਦਾ ਅਸਲ 'ਚ ਪਤਾ ਕੀ ਗੱਲ ਸ਼ਾਹ ਜੀ ਗੱਲ ਇਹ ਵੇ ਸ਼ੌਕ 90% ਸਿਆਸਤ ਦੀ ਨਜ਼ਰ ਹੋ ਚੁੱਕਾ ਹੈ ਤੁਸੀਂ ਇਸ ਗੱਲ ਨਾਲ ਇਤਫਾਕ ਕਰ ਲਓ ਠੀਕ ਹੈ ਲੋਕ ਪਰੇਸ਼ਾਨ ਨੇ ਯਾਰ ਕੀ ਸ਼ੌਕ ਕਰੀਏ ਨਦੀਮ ਬਈ ਸ਼ੌਕ ਤਾਂ ਹੋਣਾ ਚਾਹੀਦਾ ਇਕੱਠਾ ਅਤੇ ਸਾਂਝਾ ਅਸਲ ਸ਼ੌਕ ਸ਼ੌਕ ਦਾ ਅਸਲ ਇਹ ਅਸੀਂ ਹੁਣ ਆਪਣੇ ਆਪਣੇ ਅਨਾਹ ਤੋਂ ਆਪਣੀ ਆਕੜ ਤੋਂ ਸਾਰੇ ਸ਼ੌਕ ਦੀ ਤਬਾਹੀ ਕੀ ਆਉਂਦੇ ਨੇ ਉਹ ਸਾਨਾਂ ਦੇ ਘੋਲ 'ਚ ਫਸਲਾਂ ਦਾ ਨੁਕਸਾਨ ਹੈ ਜਿਹੜੇ ਬੰਦੇ ਕਬੂਤਰ ਡਾਣ ਡਾਣ ਨੇ ਨੁਕਸਾਨ ਤੇ ਉਹਨਾਂ ਦਾ ਜਿਹਨਾਂ ਆਪਣੀ ਸਿਆਸਤ ਉਹਨਾਂ ਚਮਕਾਈ ਜਿਹਨਾਂ ਸਿਆਸਤ ਕਰਨੀ ਕਬੂਤਰ ਵੇਚਣੇ ਤੇ ਬਸ ਉਹਨਾਂ ਨੇ ਦਬਾਈ ਲਾਤੀ ਲਾਤੀ ਡੰਡ ਲਾਤੀ ਅਗੋਂ ਕਬੂਤਰਬਾਜ਼ੀ ਵੀ ਉਹ ਇਹ ਇਸੇ ਪਾਕਿਸਤਾਨ ਦੀ ਹਿੱਸਾ ਹੈ ਅੱਲਾ ਖੈਰ ਕਰੇਗਾ ਸਿਆਸਤ ਬਣ ਗਈ ਅੱਲਾ ਚੰਗੀਆਂ ਕਰੇਗਾ ਨਹੀਂ ਨਹੀਂ ਮਾਮਲਾ ਠੀਕ ਹੋ ਜਾਣਗੇ ਇਨਸ਼ਾਅੱਲਾ ਕੋਸ਼ਿਸ਼ ਕਰੋ ਇਨਸ਼ਾਅੱਲਾ ਯਾਨੀ ਕਿ ਛੇਤਰ ਤੁਸੀਂ ਉਮੀਦ ਰੱਖੀਏ ਕਿ ਸਾਂਝਾ ਕੱਪ ਉੱਡੇਗਾ ਹੁਣ ਵੀ ਦੇਖੋ
शौक करने बंदे सारे कपे उड़दे शौक जिन्हें करना ना उन्हें सारे ही उड़ना ठीक है ਉਹਨਾਂ ਨੂੰ ਜਿੰਨੀ ਮਰਜ਼ੀ ਕੋਈ ਪਾ ਲਓ ਯਾਰ ਤੂੰ ਇੱਥੇ ਨਹੀਂ ਉੱਡਣਾ ਇੱਥੇ ਨਹੀਂ ਉੱਡਣਾ ਯਾਰ ਨਹੀਂ ਨਹੀਂ ਐਸਾ ਕੀਤਾ ਹੀ ਨਹੀਂ ਗਿਆ ਕਿਸੇ ਨੇ ਨਾ ਕੀਤਾ ਨਹੀਂ ਕੀਤਾ ਗਿਆ ਮੁਸ਼ਕਿਲ ਮੇਰੇ ਵਾਲੇ ਕੱਪਾ ਚੋਂ ਕੱਚ ਛੱਤਾਂ ਨਿਕਲੀਆਂ ਨੇ ਭਾਈ ਗੱਲ ਸੁਣ ਯਾਰ ਬਾਕੀ ਨਹੀਂ ਕਰਨਾ ਚਾਹੀਦਾ ਅਗਰ ਤੁਹਾਡੇ ਕੋਈ ਇਖਤਲਾਫਾਤ ਨੇ ਯਾਰ ਤੁਸੀਂ ਛੱਤਾਂ ਵਾਲੇ ਦਾ ਨਾ ਮਜਬੂਰ ਕਰੋ ਤੁਸੀਂ ਸਿਆਸਤ ਆਪਣੀ ਲੜੋ ਅਸੀਂ ਨਹੀਂ ਡੱਕਦੇ ਕੱਪ ਤੇ ਸਾਰੇ ਇਕੱਠੇ ਉੱਡਣ ਦੇ ਨਹੀਂ ਦੇਖੋ ਜੀ ਕਸੂਰ ਔਰ ਕਾਨੂੰਨ ਦੇ ਉੱਤੇ ਕੁਛ ਇਖਤਲਾਫੇ ਆਏ ਨੇ ਔਰ ਉਮੀਦ ਹੈ ਕਿ ਦੂਰ ਹੋ ਜਾਣਗੇ और एदा एक अच्छा आउटकम सामने आएगा और पंजाब के शौक के हवाले नाल लाहौर के शौक के हवाले नाल भी है कि जी ये पेशरफ्त होनी चाहिए है कोई मुजायके वाली गल नहीं है हम देखो ना दो तीन चीज़ें डिफरेंट लाहौर च बहुत अरसे तो प्यारे का शौक चले आ रहे बिल्कुल पंजाब च प्यार का कॉन्सैप्ट डिवेलप होर तरीके नाल होया है वाले एक प्यार का कॉन्सैप्ट नहीं है ठीक है उत्थे पांच रुपए का कप उठते हैं ठीक है या तीन रुपए का कप उठते हैं ठीक है ज्यादातर पांच दौड़ जाते इसी तरह सूच भी इतने प्यारे उठते हैं लोगों के पंजाब पंजाब ग्रह वन टू वन मुकाबले लग जाते कप दा रुझान ठीक है उत्थे कप दा रुझान देखो ना कई चीज़ा ने यह सफर न देखो एक बंदे दे दा काम नहीं है लोग हूँ जिस तरह ने वन टू वन मुकाबले लगना शुरू हो गए हर कोई जल्दी अपनी ट्रेडिशन नहीं चढ़ता दौड़ का भी यह मसला है कि जिस तरह हूँ विसाख है हूँ जितने विसाख के वनडे और पंजाब के वनडे मैच होते हैं थोड़ा मुबचर भी नजर आए आएगा बिल्कुल सारे वेरस नजर आए ठीक है एक और चीज जितने विसाख के कपा की डेट मैच हो जाए यानी लाहौर चर तीन रोजा जिस तरह कप होता है और वह पंजाब की डेट वो मैच हो जाए मुबचर थानू नजर आएगा आएगा बिल्कुल है यानी मुबचर ने अपने तीन हर लेवल से परफॉर्म किया है और कोशिश की है कि वो लाहौर के वाले नाल भी लाहौर का नाम भी कढ़े और परफॉर्मेंस भी करके दिखाए और करके भी दिखाई लाहौर पंजाब 85 99 88 घंटे पता क्यों बनते उत्थे टाइम है 8:30 बजे का ठीक है असि जिड्डी मर्जी अच्छी तैयारी कर लांगे टाइम के हिसाब से एक पास उगना है या लाहौर जो कुछ जितना है तो अभी सानू 8 तो पहले बाने पैने ने ते ये पंजाब के उड़ना है फिर 8 टपाने भी पैने ने ठीक है या कम अज कम होर कुछ नहीं कर सकते टाइम तो पंजाब के नाल कर लैन उतरते डाल बिलकुल ਸਾਡੀ ਇੱਥੇ ਅੜੀ ਹੁੰਦੀ ਹੈ ਪੰਜਾਬ ਚ ਉੱਡੇ ਆ ਕਿਉਂਕਿ ਵਿਸਾਖ ਚ ਪੰਜੇ ਲਾਹੌਰ ਦਾ ਟਾਈਮ 8 ਵਜੇ ਹੈ ਪੰਜਾਬ ਦਾ 8:30 ਪੰਜਾਬ ਦਾ 8:30 ਉਹ 8 ਅੱਧੇ ਘੰਟਾ ਦਾ ਬੜਾ ਡਿਫਰੈਂਸ ਹੈ ਕਈ ਦਫਾ ਹੋਇਆ ਹੈ ਕਿ ਇਹਦਾ ਕਬੂਤਰ 8:06 ਵਜੇ ਤੇ ਵੀ ਬਹਿ ਗਿਆ 8:12 ਦੇ ਵੀ ਬਹਿ ਗਿਆ ਤਿੰਨ ਤਿੰਨ ਕਬੂਤਰ ਬੈਠੇ ਨੇ ਉਹ ਕਿਸ ਕੰਮ ਨੇ ਲਾਹੌਰ ਚ ਤੋਂ ਬਾਹਰ ਹੋ ਜਾਂਦੇ ਇਹ ਚੀਜ਼ਾਂ ਨੇ ਇਹ ਜਿਹੜੇ ਮਸਾਇਲ ਉਜਾਗਰ ਕਰ ਰਹੇ ਨੇ ਮੁਬਸ਼ਰ ਸਾਹਿਬ ਮਲਕ ਸਾਹਿਬ ਇਹ ਨੇ ਮੌਜੂਦ ਨੇ ਔਰ ਕੋਸ਼ਿਸ਼ ਮੈਂ ਪੰਜਾਬ ਦੇ ਵਿੱਚ ਵਨਡੇ ਚ ਪਹਿਲੇ ਨੰਬਰ ਤੇ ਆਇਆ ਜੀ ਠੀਕ ਹੈ ਤੇ ਲਾਹੌਰ ਚ ਮੈਂ 10ਵੇਂ ਤੇ ਵੀ ਨਹੀਂ ਹੈਗਾ ਚਾਰ ਕਬੂਤਰ ਹੀ 8 ਤੋਂ ਪਾਰ ਬੈਠੇ ਨਹੀਂ ਇਹਦਾ ਤਦਾਰੁਕ ਹੋਣਾ ਚਾਹੀਦਾ ਇਹ ਚੀਜ਼ ਦਾ ਤਦਾਰੁਕ ਹੋਣਾ ਚਾਹੀਦਾ ਯਾਰ ਕੁਛ ਨਾ ਕੁਛ ਇਹ ਚੀਜ਼ ਦਾ ਤਦਾਰੁਕ ਹੋਣਾ ਚਾਹੀਦਾ ਰਿਲੀਫ ਹੋਣਾ ਚਾਹੀਦਾ ਇਸ ਕਬੂਤਰ ਬਾਲੀ ਜਿਹੜਾ ਜਿੰਨੇ ਲਾਹੌਰ ਦੇ ਵੱਡੇ ਉਸਤਾਦ ਨੇ ਅੱਜ ਹੰਬਲ ਰਿਕੁਐਸਟ ਕਰਨੇ ਆ ਕਿ ਉਸਤਾਦ ਜੀ ਜਿੰਨੇ ਵੀ ਉਸਤਾਦ ਸਾਹਿਬਾਨ ਨੇ ਸਾਰੇ ਕਿ ਚੱਲ ਯਾਰ ਤੁਸੀਂ ਡੇਟਾ ਨਹੀਂ ਕਰਨੀਆਂ ਕਮ ਅਜ਼ ਕਮ ਟਾਈਮ ਦਾ ਯਾਰ ਹੁਣ ਸੁਬਹ 7:15 ਦਾ ਟਾਈਮ ਹੈ ਮੈਨੂੰ ਇੱਕ ਥਿਊਰੀ ਦੀ ਸਮਝ ਨਹੀਂ ਆਈ ਜਾਂ ਮੈਨੂੰ ਬਿਲਕੁਲ ਨਹੀਂ ਪਤਾ ਤੇ ਜਾਂ ਇਸ ਜਗ੍ਹਾ ਤੇ ਜਿੱਥੇ ਪਹੁੰਚ ਕੇ ਖੜੇ ਨੇ ਉੱਥੇ ਤਾਂ ਜਾਣ ਕੇ ਸਾਨੂੰ ਟਾਈਮ ਲੱਗੇਗਾ ਵੀ ਚੇਤਰ ਦਾ ਸਾਡਾ ਟਾਈਮ ਹੈ 7:30 ਜਦੋਂ ਠੰਡਾ ਮੌਸਮ ਜਦੋਂ ਸਾਰੇ ਹੀ ਰਾਤ ਨੂੰ ਬਹਿੰਦੇ ਨੇ ਉਹ 7:30-7 ਵਜੇ ਦਾ ਟਾਈਮ ਹੈ ਤੇ ਜੇਠ ਦਾ 8 ਵਜੇ ਦਾ ਕਰ ਦਿੰਦੇ ਨੇ ਤੁਸੀਂ ਜੇਠ ਦਾ 7:30 ਦਾ ਕਰ ਲਓ ਚੇਤਰ ਦਾ 8:30 ਦਾ ਕਰੋ ਕਬੂਤਰ ਦੇ ਰਾਤ ਨੂੰ ਪੂਰੇ ਬਹਿਣ ਟਾਈਮ ਦੇ ਵਿੱਚ ਇਹਨਾਂ ਦੇ ਟਾਈਮ ਵੀ ਅਜੀਬ ਨੇ ਯਾਰ ਪਤਾ ਨਹੀਂ ਕਿੰਨੇ ਕਰੋੜ ਬਣਾਏ ਨੇ 8:45 ਦਾ ਟਾਈਮ ਹੈ ਨਹੀਂ ਇਹ ਤੇ ਨਹੀਂ ਹੋਣਾ ਜੇ ਕੋਈ ਪੰਜਾਬ ਵਿੱਚ ਅੱਲਾਹ ਪਾਕ ਦੀ ਕਸਮ ਕਬੂਤਰਬਾਜ਼ ਤੋਂ ਇੰਨਾ ਦਿਲ ਚਾਲੂ ਹੋਇਆ ਪਿਆ ਆ ਸਿਆਸਤ ਵੇਖ ਕੇ ਨਾ ਅਸੀਂ ਕੀ ਸ਼ੌਕ ਕਰਨਾ ਸਾਨੂੰ ਪਤਾ ਸਾਡਾ ਖੁੱਲਾ ਡੁੱਲਾ ਸ਼ੌਕ ਹੋ ਰਿਹਾ ਟਾਈਮ ਵੀ ਸਾਡੇ ਕੋਲ ਪੂਰਾ ਹੈ ਹਰ ਚੀਜ਼ ਪੂਰੀ ਬੰਦਾ ਮਿਹਨਤ ਵੀ ਕਰਦਾ ਅੱਛੇ ਕਬੂਤਰ ਤੁਸੀਂ ਬਣਾਉਂਦੇ ਹੋ ਮਿਹਨਤ ਕਰਦੇ ਹੋ ਅੱਛੇ ਉਡਾਉਂਦੇ ਹੋ ਉਹ ਤੁਹਾਡੇ ਟਾਈਮ ਦੇ ਵਿੱਚ ਪਰਚੇ 'ਚ ਹੀ ਨਹੀਂ ਆਉਂਦੇ ਕਿਸ ਕੰਮ ਬਸ ਇਹੀ ਹੈ ਨਾ ਕਿ ਯਾਰ ਸਾਰਿਆਂ ਨੂੰ ਸੋਚਣਾ ਚਾਹੀਦਾ ਜਿਹਨੂੰ ਦੇਖੋ ਇਹੋ ਜਿਹੀ ਅੰਦਰੂਨ ਲਾਹੌਰ ਵਾਲੇ ਨਹੀਂ ਮੰਨਦੇ ਅੰਦਰੂਨ ਲਾਹੌਰ ਵਾਲੇ ਖਾਲੀ ਪਿਆਰੇ ਡਾਣੇ ਹੁੰਦੇ ਨੇ ਯਾਰ
उस्ताद लाओ ना ਨਿਆਬ ਸਾਹਿਬ ਨੂੰ ਵੀ ਤੇ ਕਾਨੂੰਨ ਵੇਖੋ 90% ਕਾਨੂੰਨ ਇਹਨਾਂ ਦੇ ਹੱਥਾਂ ਦੇ ਬਣੇ ਨੇ ਗੱਲ ਸੁਣ ਲੈ ਮੇਰੀ ਇਹ ਬੈਠੇ ਹੁਣ ਜੋ ਬੈਠੇ ਹੁਣ ਇਕੱਲਿਆਂ ਤਾਂ ਨਹੀਂ ਬਣਾਉਂਦੇ ਨਹੀਂ ਬਣਾਉਂਦੇ ਠੀਕ ਹੈ ਗੱਲ ਤੇ 2-4-5 ਪਾਰਟੀਆਂ ਮਿਲ ਕੇ ਕਾਨੂੰਨ ਬਣਾਉਂਦੀਆਂ ਨੇ ਬਿਲਕੁਲ ਸਾਰਿਆਂ ਦਾ ਅਗਰ ਇਤਫਾਕ ਹੀ ਨਹੀਂ ਹੋਏਗਾ ਤੇ ਕਿਵੇਂ ਕਾਨੂੰਨ ਪਾਸ ਕਰੋਗੇ ਨਾ ਲੋਰੇ ਨਾ ਇਕੱਲਿਆਂ ਦਾ ਤੇ ਨਾ ਉਹਨਾਂ ਇਕੱਲਿਆਂ ਨਹੀਂ ਗੱਲ ਹੈ ਬਿਲਕੁਲ ਜੈਨੂਨ ਕਰ ਰਹੇ ਦੇਖੋ ਜੀ ਇਤਫਾਕੀ ਰਾਏ ਕਾਇਮ ਕੀਤੇ ਬਗੈਰ ਨਾ ਕੋਈ ਵੀ ਕੰਮ ਨਹੀਂ ਪੰਜਾਬ 'ਚ ਵੀ ਦੇਖੋ ਜੀ ਇਤਫਾਕੀ ਰਾਏ ਕਾਇਮ ਹੋਇਆ ਹੈ ਸਦਾ ਠੀਕ ਹੈ ਉਹਦੇ ਬਾਅਦ ਇਤਫਾਕੀ ਰਾਏ ਕਾਇਮ ਹੋ ਗਿਆ ਉਹਦੇ ਬਾਅਦ ਯੂਥ ਕੁਛ ਯਹੀ ਕੀਤੀ ਹੈ ਸੋਚ ਕਿ ਤਮਾਮ ਆਪਣੇ ਆਪਣੇ ਨਹੀਂ ਐਟ ਦੇ ਅੰਡੇ ਇਸ ਚੀਜ਼ ਦਾ ਤਾਂ ਮੈਂ ਵੀ ਗਵਾਵਾਂ ਕਿ ਤੁਸੀਂ ਆਖਰੀ ਮਿੰਟ ਤੱਕ ਵੀ ਕੋਸ਼ਿਸ਼ ਕਰਦੇ ਰਹੋ ਕਿ ਸਾਂਝਾ ਹੋ ਜਾਵੇ ਨਹੀਂ ਕਮ ਸੇ ਕਮ ਆਪਣੀ ਲਿਮਿਟਸ ਰਹਿ ਗਈ ਆਪਣੀ ਲਿਮਿਟਸ ਰਹਿ ਗਏ ਦੇਖ ਕੇ ਇੱਕ ਦੂਜੇ ਦੀ ਰਿਸਪੈਕਟ ਕਰਕੇ ਔਰ ਉਮੀਦ ਹੈ ਕਿ ਜੇ ਮਸਲੇ ਆਪਣੇ ਬੜੇ ਬਾਇਜ਼ਤ ਤਰੀਕੇ ਦੇ ਨਾਲ ਔਰ ਲਾਹੌਰ ਦੇ ਹਵਾਲੇ ਨਾਲ ਵੀ ਪੇਜ ਰਫਤ ਕਰਾਈ ਲਾਹੌਰ ਦੇ ਹਵਾਲੇ ਨਾਲ ਵੀ ਇੱਕ ਐਸੀ ਪੇਜ ਰਫਤ ਆਈ ਹੈ ਕਿ ਜੀ ਰਾਈਟ ਇਜ਼ ਰਾਈਟ ਨਾਓ ਅਸੀਂ ਦੁਆ ਜ਼ਰੂਰ ਕਰਾਂਗੇ ਕਿ ਲਾਹੌਰ ਇਕੱਠਾ ਹੋ ਜਾਵੇ ਰਾਈਟ ਇਜ਼ ਰਾਈਟ ਕਿ ਸਹੀ ਕੋ ਸਹੀ ਕਹਾ ਜਾਏ ਗਲਤ ਕੋ ਗਲਤ ਕਹਾ ਬਸ ਇਤਨੀ ਸੀ ਬਾਤ ਔਰ ਅਗਰ ਹਮ ਇਹ ਲਾਹੌਰ ਮੇਂ ਵੀ ਇਹ ਸ਼ੁਰੂ ਕਰ ਦੇਂਗੇ ਨਾ ਸਹੀ ਕੋ ਸਹੀ ਔਰ ਗਲਤ ਕੋ ਗਲਤ ਕਹਿਣਾ ਸ਼ੁਰੂ ਕਰ ਦੇਂਗੇ ਤੇ ਆਪਣੇ ਆਟੋਮੈਟਿਕਲੀ ਮਸਾਇਲ ਹੱਲ ਹੋਣੇ ਔਰ ਅਗਰ ਇਸ ਕਿਸੇ ਨੂੰ ਨਾ देखो अगर ना किसी नु बैकिंग करांगे ना फर्ज वाल है अफराज साहब ਫਾਰ ਐਗਜ਼ਾਮਪਲ ਹੈ ਗਲਤ ਔਰ ਮੈਂ ਇਹਨਾਂ ਦੀ ਬੈਕਿੰਗ ਕਿਉਂ ਕਰ ਲਈ ਫਿਰ ਮਸਾਇਲ ਹੱਲ ਹੱਲ ਨਹੀਂ ਹੁੰਦੇ ਗਲਤ ਨੂੰ ਗਲਤ ਕਹਿਣਾ ਪੈਣਾ ਆਟੋਮੈਟਿਕਲੀ ਜਿੰਨੇ ਵੱਡੇ ਉਸਤਾਦ ਨੇ ਨਾ ਸੀਨੀਅਰ ਉਹ ਸਾਰੇ ਹੀ ਅੱਛਾ ਸੋਚਦੇ ਨੇ ਹਰ ਬੰਦੇ ਦਾ ਜਿਹੜੇ ਨਾਲ ਹਵਾਰੀ ਹੁੰਦੇ ਨੇ ਉਹ ਖਰਾਬ ਕਰਦੇ ਮਸ਼ਵਰਿਆਂ ਦੇ ਮੁਸ਼ੀਰ ਸ਼ੌਕ ਦੀ ਲਾਹੌਰ ਦੇ ਮਸ਼ਵਰਿਆਂ ਨਾਲ ਤਬਾਹੀ ਲਾਈ ਉਸਤਾਦਾਂ ਨੇ ਵੀ ਲਾਈ ਉਹ ਵਿਚਾਰੇ ਕੀ ਕਰਨ ਫਰਜ਼ ਕਰ ਮੈਂ ਜਾਂ ਤਰਾਬ ਦੇ ਨਾਲ ਆ ਮੈਂ ਕਹਿੰਦਾ ਨਹੀਂ ਆਪਾਂ ਇੰਜ ਨਹੀਂ ਕਰਾਂ ਬੰਦਾ ਗੱਲ ਹੀ ਨਹੀਂ ਵਾਰਾ ਖਾਂਦੇ ਨੇ ਚਲੋ ਜੀ ਮੇਰੀ ਮਜਬੂਰੀ ਤੋਂ ਕਰ ਗੱਲ ਠੀਕ ਠੀਕ ਹੈ ਹਾਲਾਂਕਿ ਇਹਨੂੰ ਹਰ ਗੱਲ ਦਾ ਪਤਾ ਹੋਏਗਾ ਕਿ ਯਾਰ ਇਹ ਗੱਲ ਸਹੀ ਹੈ ਹੁਣ ਕਹਿ ਰਿਹਾ ਸਹੀ ਹੈ ਹਵਾਰੀ ਨੇ ਨਾ ਜਿਹੜੇ ਹਵਾਰੀ ਉਹ ਖਰਾਬੀ ਪਾ ਯਾਨੀ ਕਿ ਹੁਣ ਕਿਸੇ ਨੂੰ ਸੁਣਾ ਰਿਹਾ ਨਹੀਂ ਨਹੀਂ ਮੈਨੂੰ ਸੁਣਾਉਣ ਦੀ ਲੋੜ ਨਹੀਂ ਸਾਰਿਆਂ ਨੂੰ ਪਤਾ ਕਿਹੜਾ ਕੀ ਕਰਦਾ ਠੀਕ ਹੈ ਮੈਂ ਤਾਂ ਇਹ ਗੱਲ ਕਰਨਾ ਮੇਰੀ ਸ਼ੁਰੂ ਤੋਂ ਕਾਦਤ ਹੈ ਜਿੰਨੇ ਉਸਤਾਦ ਨੇ ਜਿੰਨੇ ਮੇਰੇ ਤੋਂ ਸੀਨੀਅਰ ਨੇ ਮੇਰੇ ਵਾਸਤੇ ਕਾਬਲੇ ਇੱਜ਼ਤ ਨੇ ਕਾਬਲੇ ਇਹਤਰਾਮ ਨੇ ਮੈਂ ਅੱਜ ਵੀ ਉਹਨਾਂ ਦੀ ਇੱਜ਼ਤ ਦਾ ਯਾਦ ਕਰਦਾ ਜਿੰਨੇ ਵੀ ਸੀਨੀਅਰ ਜਿਨ੍ਹਾਂ ਨਾਲ ਮੇਰਾ ਸ਼ੌਕ ਹੁੰਦਾ ਹੈ ਜਿਨ੍ਹਾਂ ਨਾਲ ਨਹੀਂ ਹੁੰਦਾ ਠੀਕ ਹੈ ਮੈਂ ਗੱਲ ਕਰਦਾ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਮੈਂ ਤੁਹਾਨੂੰ ਵੀ ਕਰਕੇ ਦਿਮਾਗ ਦਿੱਤਾ ਤੁਹਾਡੇ 'ਚ ਵੀ ਸੋਚਣ ਦੀ ਸਲਾਹੀਅਤ ਹੈਗੀ ਹੈ ਜ਼ਰੂਰੀ ਕਿ ਇਹਦਾ ਮਸ਼ਵਰਾ ਤਾਂ ਲੱਗਣਾ ਕੁਛ ਤਾਂ ਵੇਖੋ ਯਾਰ ਸ਼ੌਕ ਕਿੱਥੇ ਖੜ੍ਹਾ ਬਿਲਕੁਲ ਬੰਦੇ ਪਰੇਸ਼ਾਨ ਨੇ ਯਾਰ ਚਾਲੂ ਹੋਏ ਪੈਣ ਯਾਰ ਕੀ ਡਾਲ ਹੈ ਮਜ਼ਾ ਤਾਂ ਆ ਨਹੀਂ ਲਾਹੌਰ ਦਾ ਮੁਕਾਬਲੇ ਟਫ ਮੁਕਾਬਲੇ ਹੋਣ ਸਾਰੇ ਇਕੱਠੇ ਉੱਠਦੇ ਹੋਣ ਪਤਾ ਲੱਗੇ ਵੀ ਅਸੀਂ ਭੈਣ ਕਿੰਨੇ ਮੁਕਾਬਲੇ ਦਾ ਇਮਤਿਹਾਨ ਪਾਸ ਕਰਨਾ ਠੀਕ ਹੈ ਇਹ ਕੀ ਚੱਲ ਮੈਨੂੰ ਪਤਾ ਨਾ ਮੇਰੀ ਇਹਦੇ ਨਾਲ ਬਾਜ਼ੀ ਹੈ ਕੱਪ ਨੇ ਉਹ ਚੱਲ ਯਾਰ ਠੀਕ ਹੈ ਡਾ ਲਾਂਗੇ ਨਾਰਮਲ ਜਾਂ ਕਬੂਤਰਾਂ ਨਾਲ ਮਿਲਦੀ ਹੈ ਮੈਨੂੰ ਪਤਾ ਹੋਵੇ ਮੈਂ ਤੋਂ ਦੰਦਾਂ ਦੀਆਂ ਖਾ ਕੇ ਜਿੱਤਣਾ ਤਾਂ ਤਿਆਰੀ ਚੰਗੀ ਕਰਾਂਗਾ ਚੰਗਾ ਸ਼ੌਕ ਹੋਏਗਾ ਬਿਲਕੁਲ ਠੀਕ ਹੈ ਹਰ ਬੰਦੇ ਦੀ ਸੋਚ ਤਾਂ ਇਹੀ ਹੈ ਮੇਰੀ ਫਲਾਣੇ ਨਾਲ ਬਾਜ਼ੀ ਹੈ ਉਹਦਾ ਭਾਰ ਵਧਣ ਵੇਖਿਆ ਚੱਲ ਠੀਕ ਹੈ ਯਾਰ ਕਰ ਲਵਾਂਗੇ ਉਹ ਵੀ ਜਾਣ ਅਤੇ ਸ਼ੌਕ ਥੱਲੇ ਹੀ ਜਾਣਾ ਜਨੂੰਨ ਤਾਂ ਖਤਮ ਹੋ ਗਿਆ ਬੰਦੇ ਜਿਹੜਾ ਜੋਸ਼ ਹੁੰਦਾ ਜਿੱਤਣ ਨਾਲ ਉਹ ਤਾਂ ਕੋਈ ਨਹੀਂ ਰਹਿ ਗਿਆ ਨਹੀਂ ਉਹ ਸ਼ੌਕ ਉੱਤੇ ਹੀ ਜਾਏਗਾ ਤੁਸੀਂ ਟੈਨਸ਼ਨ ਨਾ ਲਓ ਯਾਰ ਤੂੰ ਤਸੱਲੀਆਂ ਨਾ ਦੇ ਇਹ ਖੂਬਸੂਰਤ ਅਲਫਾਜ਼ਾਂ ਕੇ ਸਾਥ ਆਖਰੀ ਜੁਮਲਾ ਇਸ ਬਾਤ ਪੇ ਖਤਮ ਹੋਈ ਹੈ ਕਿ ਤਸੱਲੀ ਨਾ ਦਿਆ ਕਰੇ ਫਿਰ ਤਸੱਲੀ ਪੀ ਲਈ दोस्तों जाना नहीं उस्ताद जी से एक मैंने छोटी सी आज टिप लेनी है बड़ी वायरल हो रही है टिप थोड़ी वो मैं टिप लेनी है लाइव दोस्तों ठीक 2 मिनट बाद दोबारा लाइव आ रहा हूँ